लो जी सवेर दे बचे हैगे जी 5:30 ते आपां निकल चुके हैं मंदिर हुण मत्था टेक लिया सामने गुरद्वारा साहब है ते हाँ जी भी दोस्तों की हाल चाल मैं आशु जिदा तुम मैं सारे जने जानते हो अज तरीक हैगी है जी 19 तो अज का जोड़ा अपना ब्लॉग है वो स्टार्ट कर रहे हैं जी तो गल इदा भी अज कोई स्टूडियो नहीं दिखाना थोड़ा कोई कुछ नहीं दिखाना अज आप चले है जी राइड से ते राइड भी थोड़ा जा काम भी सीगा ते थोड़ी जी राइड भी सीगी ते थोड़ी जी मतलब बहुत बड़ी राइड है ये मेरी फर्स्ट राइड है ते चलो बालियां गल्लां ना करते हुए आपा करते हैं जी आपा अपना अज दा व्लॉग जिहड़े व्लॉग ने ना ये पीसीज दे विच आणगे मतलब पीस दे विच इदां भी रोज़ दा व्लॉग आया करूँगा ते उम्मीद करदा तुहानूं वधिया लगणगे ये ग्रुप राइड है जी ते मैं अपने दोस्तों के नाल चलिया थोनू सारे दोस्तों के नाल मिला भी दूंगा जी सारे जने हो गया कट्ठे ए भाई बहादुर है ए भाई मलकीत है आ वीरे दा मैनू ना नहीं पता भाई अपना नाम की है सनी है ए सनी की हाल है वीरे की नाम अपना की नाम है भाई गुरप्रीत ए अपना अमन पटेड़ी वीरा इन्हों का कल जन्मदिन भी सीगा की हाल है भाई कैम हो आ नवजोत अजय वीर अपना ए अजय भाई है चलो ए सारे जने हो गए जी आप हुण कराली इकट्ठे हो गए हैं हुण आप इत्थे दी तुरन लगे हैं अगे का जो भी सीन होएगा मैं तुहानू गाह दसी चलिया करूंगा फिलहाल परने बन हो रहे ने चलो मिलते हैं हुण आप पहुंच गए हैं किरतपुर साहब बाकी बंदे पिछे ने समान जो ले रहे हैं कोई समान समून जहा ले रहे हैं अपना मैं होर अजय भाई आ गए थे अगे ये बोला भाई चेक करो ये पानी का फ्लो चेक करो Thank you.
हाँ जी दोस्तों, आपां पहुँच चुके हैं। ये है जी विलेज औड़, ये डिस्ट्रिक्ट बिलासपुर के विच पैंदा है। सुबह 6:30 बजे आपां तुरे सीगे ते हुण टाइम जिहड़ा हो गया 8:30 हो गया ते सारे जणे नूं लग गई सीगी भुख ते सारे जणे कहिंदे चलो आपां परौंठे वगैरह खा लईए, इस करके आपां रुक गए सीगे। ते करदे फिर अगे गल्लबात तुहानूं दिखांदा ते नाले तुहानूं थोड़ा ही व्यू चैक कराना। आते हुए ना थोड़े मोटरसाइकिल तो असी उदी रैंडम वीडियोज़ वगैरह बनाईया सीगियां, वह भी थोनू बेचे दे ऐड कर दूंगा। उम्मीद करता थोनू यह वाला जिहड़ा मेरा ब्लॉग है बहुत वधिया लगेगा। चलो करते हैं। ओ खड़े ने जी अपने सारे ने मोटरसाइकिल, वो सब तो अगे मेरा खड़े। लो जी एक बार फिर मिला दें सारे नाल। नवजोत ए परौंठिया की जड़ी सेवा है मलकीत वालों चल रही है, आ बैठा सेंटर च। चलो ठीक है जी, अमन भाई मिन्ना मिन्ना मुस्करा रहे है। चलो ठीक है जी, कर दें फिर अगे आप गलबात तो थोड़ा दिखाने अगे रस। ਅੱਗੇ ਹੈਗੇ ਆ 11 ਅਤੇ ਆਪਾਂ ਪਹੁੰਚ ਗਏ ਹਾਂ ਮੰਡੀ ਗੁਰਦੁਆਰਾ ਸਾਹਿਬ। ਹੁਣ ਆਪਾਂ ਇੱਥੇ ਦਰਸ਼ਨ ਕਰਾਂਗੇ ਫਿਰ ਉਸ ਤੋਂ ਬਾਅਦ ਅੱਗੇ ਚੱਲਾਂਗੇ। ਤੁਹਾਨੂੰ ਮੈਂ ਥੋੜ੍ਹੇ ਜਿਹੇ ਦਰਸ਼ਨ ਕਰਾ ਦਿੰਦਾ ਗੁਰਦੁਆਰਾ ਸਾਹਿਬ। ਇਹ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਰਹੇ ਹੈਗੇ ਹਾਂ ਜੀ। ਇਹ ਹੈਗਾ ਰਸਤਾ ਜੀ ਗੁਰਦੁਆਰਾ ਸਾਹਿਬ ਦਾ। ਚਲੋ ਬਾਕੀ ਅੱਗੇ ਅੰਦਰ ਜਾ ਕੇ ਫਿਰ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ। ਲਓ ਜੀ ਆਪਾਂ ਪਹੁੰਚ ਗਏ ਹੈਗੇ ਜੀ ਕਸੌਲ। ਇਹ ਹੈਗਾ ਜੀ ਕਬੀਲਾ, ਠੀਕ ਹੈ ਜੀ। ਤੁਹਾਨੂੰ ਦੂਜਾ ਕੈਮਰਾ ਲੈ ਕੇ ਦਿਖਾ ਦਿੰਦਾ ਇੱਥੇ ਕੀ ਚੀਜ਼ ਹੈ। ਲਓ ਜੀ ਆਪਾਂ ਹੋ ਗਏ ਹਾਂ ਐਂਟਰ। ਇਹ ਹੈਗਾ ਕਬੀਲਾ, ਇਹਨਾਂ ਨੇ ਥੋੜ੍ਹਾ ਜਿਹਾ ਪੌਂਡ ਟਾਈਪ ਬਣਾਇਆ ਹੋਇਆ। ਇੱਥੇ ਤੁਹਾਨੂੰ ਰਹਿਣ ਦੇ ਲਈ ਆਪਣੇ ਕੈਂਪਸ ਮਿਲ ਜਾਣਗੇ। ਇੱਥੇ ਰੂਮਸ ਵਗੈਰਾ ਵੀ ਅਵੇਲੇਬਲ ਨੇ ਅਤੇ ਆਹ ਛੋਟੇ ਛੋਟੇ ਕੈਂਪ ਵੀ ਬਣੇ ਹੋਏ ਨੇ, ਤੁਸੀਂ ਇੱਥੇ ਕੈਂਪ ਸਾਈਡ ਵੀ ਲੈ ਸਕਦੇ ਹੋ। ਇੱਦਾਂ ਇੱਥੇ ਇਹਨਾਂ ਦਾ ਕਿਚਨ ਵਗੈਰਾ ਆਹ ਦੇਖੋ, ਸਾਰੇ ਜਾਣੇ ਇੱਧਰ ਆਪਣਾ ਸਟੇਅ ਕਰ ਰਹੇ ਨੇ ਅਤੇ ਬਹੁਤ ਘੈਂਟ ਬਣਿਆ ਹੋਇਆ ਬਾਈ। ਬਹੁਤ ਵਧੀਆ ਜਗ੍ਹਾ ਬਣੀ ਹੋਈ ਆ। ਆਹ ਦੇਖੋ ਜੀ ਇਹ ਆਪਣਾ ਮਤਲਬ ਇਹਦੇ ਵਿੱਚ ਰਹਿ ਸਕਦੇ ਹਾਂ ਆਪਾਂ, ਰੂਮ ਵਗੈਰਾ ਨੇ। ਇਹ ਜਗ੍ਹਾ ਹੈਗੀ ਆ ਕਸੌਲ 'ਚ, ਠੀਕ ਹੈ। ਇਹ ਥੋੜ੍ਹੇ ਜਿਹੇ ਹੋਰ ਬੜੇ ਆ ਗਏ, ਇਹਦੇ ਵਿੱਚ ਤੁਸੀਂ ਆਪਣਾ ਰਹਿ ਖਾ ਪੀ ਸਕਦੇ ਹੋ। ਹਾਂਜੀ ਬਾਲਾਂ ਦੀ ਵੱਜ ਗਈ ਆ ਬੈਂਡ ਪੂਰੀ,
ਠੀਕ ਆ ਹੈਲਮਟ ਪਾ ਪਾ ਕੇ ਆਪਾਂ ਪਹੁੰਚ ਗਏ ਹੈਗੇ ਜੀ ਮਨੀਗ੍ਰਾਮ ਸਾਹਿਬ। ਟਾਈਮ ਹੋ ਚੁੱਕਿਆ ਸ਼ਾਮ ਦੇ 4:30 ਵਜ ਚੁੱਕਿਆ ਮੇਰੇ ਖਿਆਲ ਦੇ ਨਾਲ, ਅਤੇ ਆਪਾਂ ਆਪਣੀ ਡੈਸਟੀਨੇਸ਼ਨ ਮਨੀਗ੍ਰਾਮ ਸਾਹਿਬ ਪਹੁੰਚ ਚੁੱਕੇ ਹਾਂ ਜੀ। ਹੁਣ ਆਪਾਂ ਤੁਰ ਕੇ ਬਾਈਕ ਵਗੈਰਾ ਆਪਾਂ ਪਾਰਕ ਕਰਦੇ ਆ, ਅਤੇ ਹੁਣ ਆਪਾਂ ਤੁਰ ਕੇ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਵੱਲ, ਅਤੇ ਫਿਰ ਉੱਥੇ ਜਾ ਕੇ ਕਰਦੇ ਜੀ ਗੱਲ। ਲਓ ਜੀ ਆਪਾਂ ਪਹੁੰਚ ਗਏ ਹੈਗੇ ਹਾਂ ਜੀ ਮਨੀਗ੍ਰਾਮ ਸਾਹਿਬ ਗੁਰਦੁਆਰਾ ਸਾਹਿਬ। ਠੀਕ ਹੈ, ਹੁਣ ਆਪਾਂ ਜਾ ਰਹੇ ਹੈਗੇ ਜੀ ਜੋੜਾ ਘਰ ਵੱਲ ਨੂੰ। ਇੱਧਰ ਆਪਾਂ ਆਪਣੇ ਜੋੜੇ ਉਤਾਰਾਂਗੇ, ਅਤੇ ਉਸ ਤੋਂ ਬਾਅਦ ਫਿਰ ਆਪਾਂ ਉਹ ਇੱਧਰ ਇਸ਼ਨਾਨ ਘਰ ਅਤੇ ਜੋੜਾ ਘਰ ਦੋਨੋਂ ਨੇ, ਫਿਰ ਇਸ ਤੋਂ ਬਾਅਦ ਦੇਖਦੇ ਹਾਂ ਜੀ ਅੱਗੇ ਦਾ ਪ੍ਰੋਸੈਸ। ਲਓ ਜੀ ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਹਾਂ। ਇਹ ਹੈਗੀ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਹਨ ਨੀਚੋਂ ਪਾਸੇ ਜਾ ਰਹੇ ਹੈਗੇ ਆ। ਹੁਣ ਆਪਾਂ ਐਂਟਰ ਹੋ ਗਏ ਹਾਂ ਜੀ, ਸ਼ਿਵਜੀ ਜੀ ਦਾ ਮੰਦਰ ਹੈ ਜੀ ਮਨੀਗ੍ਰਾਮ ਸਾਹਿਬ। ਇਹ ਲੱਗੀ ਹੋਈ ਹੈ ਜੀ ਭਗਵਾਨ ਭੋਲੇਨਾਥ ਦੀ ਸ਼ਿਵਜੀ ਮਹਾਰਾਜ ਦੀ ਪ੍ਰਤਿਮਾ। ਆਈਡੈਂਟੀਫਾਈ ਨਹੀਂ ਹੋ ਰਿਹਾ ਹੋਣਾ, ਬਟ ਮੈਂ ਇਹਦੀ ਫੋਟੋ ਖਿੱਚ ਕੇ ਨਾਲ ਅਟੈਚ ਕਰ ਦਿੰਦਾ। ਹਾਂਜੀ ਵੀ ਆ ਗਏ ਹੈਗੇ ਹਾਂ ਬਾਈ ਆਪਾਂ ਆਪਣੇ ਰੂਮ ਦੇ ਵਿੱਚ ਵਾਪਸ, ਅਤੇ ਅੱਜ ਦਾ ਦਿਨ ਜਿਹੜਾ ਸੀਗਾ ਬੜਾ ਬਹੁਤ ਜ਼ਿਆਦਾ ਹੈਕਟਿਕ ਜਿਹਾ ਸੀਗਾ, ਅਤੇ ਬੜਾ ਮਤਲਬ ਬਹੁਤ ਜ਼ਿਆਦਾ ਡਰਾਈਵ ਕੀਤਾ ਮੋਟਰਸਾਈਕਲ। ਮਨੀਗ੍ਰਾਮ ਸਾਹਿਬ ਮੱਥਾ ਟੇਕ ਲਿਆ, ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਕਸੌਲ ਵੀ ਘੁੰਮ ਲਿਆ, ਅਤੇ ਰਾਤ ਦੇ ਵੱਜ ਗਈ ਹੈਗੀ ਹੈ ਜੀ 11 ਦੇ ਆਸ ਪਾਸ ਹੋਇਆ ਟਾਈਮ, ਅਤੇ ਹੁਣ ਮੈਂ ਸੌਣ ਲੱਗੀ ਹਾਂ। ਹੁਣ ਕੱਲ੍ਹ ਸਵੇਰੇ ਜਿਹੜਾ ਉਹ ਨਵਾਂ ਵਲੌਗ ਪਾਊਂਗਾ, ਅੱਜ ਮੈਂ ਇੱਥੇ ਬਸ ਇੱਥੇ ਹੀ ਵਲੌਗ ਖਤਮ ਕਰ ਰਿਹਾ।